नानक नाम चढ़ दी कला तेरे भाणे सरबत दा भला धन गुरु दर्शन। अज असी आप जी नूं उस थां ते लैके जा रहे हैं जिथे हजूर महाराज जी दे की कहिंदे आ कि स्थान जिहड़ी उन्हां दी इच्छा सी कि आखरी जिथों ताकत उन्हां नूं महाराज जी नूं उस अलौकिक ताकत दे दर्शन होए सी जिथे उस रब उन्हां नूं महाराज जी नूं दर्शन दे के ते अपना इस संसार का भला करन वास्ते संसार का दुख कटन वास्ते अपने दर्शन दार दे के ड्यूटी दित्ती सी ते उन्हां दी इच्छा सी कि आखरी भी उन्हां दा जो शरीरक रूप उन्हां दा आखरी उत्थे ही होवे ते ये ओ स्थान है बटाला दरबार साहिब जिथे महाराज जी अपने आखरी टाइम ते रेस्ट कीती रेस्ट कर रहे ने। रहमतां मिलदियां ने जो भी इस दरबार ते आंदा है। अज तुहानूं उस दरबार दे दर्शन करवा रहे हैं ते बाबा दीनानाथ जी इस चीज साडा नाल साथ दे रहे ने ते आओ दर्शन करिए। बाबा जी नानक नाम चढ़दी कला तेरे भाणे सरबत दा भला। मैं सरबत दा भला जी। बाबा जी संगतां नूं जरा महाराज जी दे गद्दी दे दर्शन कराओ। बाबा जी लो जी लो हुण तुसी बटाला दरबार दे लाइव दर्शन कर रहे हो। हजूर महाराज जी दी गद्दी सजी हुई है। धन है संगतां जिहड़ियां कि उत्थे ड्यूटी करदियां ने ते उहनां नूं ड्यूटी करन दा महाराज जी ने मौका दिता। इह साडा दाता जिन्हें सानूं लोकां नूं जिंदगी बख्शी है ते अज वी असी जो गल करन जा रहे हैं दास गुरदीप जी ते जो कि इस दरबार च ड्यूटी करदे ने ते बड़े भागा वाले ने जिथे दाते दी दर ते ड्यूटी करदे ने। इह सामने महाराज जी का मोटरसाइकल है जिथे महाराज जी ने बहुत सफर किया और महाराज जी नूं बहुत ज्यादा बाबा मोटरसाइकल वाले बाबा जी दे नाम नाल भी जानिया करदे सीगे ते इह उह महाराज जी का कि कहिंदे पवन पवन हंस कह लो कि जिहदे ते महाराज जी नूं इह लै के कि कहिंदे आ कि जगत की सैर करवाई। धन दाता जिन्हें देख लो कि इस मिशन नूं अपना एक दिन रात बख्श दिता एक एक मिनट बख्श दिता ते अज ये मिशन नूं बुलंदियां ते पहुंचाया। ये दाते दी इन्नी वड्डी दया किरपा और पता नहीं इस मोटरबाइक ते किन्ने ही कोतक महाराज जी ने किते किन्नियां खेडां खेडियां इस मोटरबाइक ते। बाबा जी थैंक यू तुहाडा बहुत बहुत शुकराना। बाबा जी नानक नाम चढ़ती कला तेरे भाणे सरबत दा भला। थैंक यू तुहाडा संगतां नूं बटाला डेरा साहब दे दर्शन कराने वास्ते बहुत बहुत मेहरबानी। ये दसो कि अपना अज जिस स्थान ते बैठे ओहदे बारे थोड़ा दसो कि इत्थे कदों महाराज जी ने शुरुआत कीती। दास जी पहले ते सारी सात संगत नूं लख लख वधाई होवे क्योंकि 15 अगस्त दा भंडारा जिहड़ा है 50 साल हो गए महाराज दर्शन दास जी नूं इस जगह उपर जो ज्योति प्रकाश होया सी उहदा हुण 50वां साल जिहड़ा शुरू हो गया ते 15 अगस्त नूं आके धूमधाम नाल भंडारा मनाया जाएगा। महाराज त्रिलोचन दर्शन दास जी हुम हुमा के संगतां दे नाल इत्थे भंडारा करनगे। तो यही वो जगह है जिथों महाराज जी नूं उस निरंकार दे दर्शन होए और अज इत्थे मेले लगे। ते ये दसो कि जदों उस टाइम ते महाराज जी नूं दर्शन होए सीगे ये ओही जगह है? बिलकुल ओही जगह है जी। उस वक्त आजाड़ बिया बंद हुंदा सी इत्थे मतलब कि खेत खेत हुंदे सन और वो सीन इत्थों दा जदों इत्थे वो पट्टे लैण वास्ते आए सन ते उस निरंकार की आवाज़ आई सी दोपहर नूं कि भी साढ़े घोड़े वास्ते पट्ठे वढो। तो इन्हां ने इधर तो झाती मारी फिर देखिया कोई नज़र नहीं आया फिर दोबारा आवाज़ आई फिर इग्नोर किया तो जो तीसरी बारी आवाज़ आई तो फिर कहन लगे भी तुसीं कौन हैगे हो मैं दसो। उस वक्त फिर इन्हां नूं महाराज दे घोड़े दे उपर दर्शन होए सन प्रकाश नज़र आया सी। तो इत्थे उन्हां ने फिर उन्हां ने कहा कि पुत्र पंड चुक लवेंगा। कहन लगे इन्नी पट पंड तो मैं रोज़ चुकदा पंड कहिंदे ने पट्ठिआं दा गट्ठा होया कहिंदे इन्नी पंड तो रोज़ ही चुकदा कहिंदे कोई नहीं अज असीं चुकाने आ। वो पंड जिहड़ी सी वह दुनिया की सी उधर ने इन्हां नूं महाराज नूं इसे जगह तो पट्ठे चुकाए गए दुनिया की उपारी ड्यूटी दिती गई जिस तो फिर ये मिशन स्टार्ट होया। मैं पहलियां मीटिंगां दे विच विस्तार नाल इहदे बारे दस्सां।
ਬਾਬਾ ਜੀ ਬਹੁਤ ਬਹੁਤ ਕੀ ਕਹਿੰਦੇ ਧੰਨਵਾਦ ਬਾਬਾ ਜੀ, ਅਸੀਂ ਤੇ ਦੇਣਾ ਨਹੀਂ ਦੇ ਸਕਦੇ ਉਸ ਨਿਰੰਕਾਰ ਦਾ ਜਿਹਨੇ ਸਾਨੂੰ ਆਪਣੇ ਚਰਨੀ ਲਾਇਆ। ਔਰ ਤੁਸੀਂ ਵੀ ਫਖਰ ਮਹਿਸੂਸ ਕਰਦੇ ਹੋ ਨਾ ਕਿ ਤੁਸੀਂ ਵੀ ਬਟਾਲਾ ਸ਼ਹਿਰ ਦੇ ਵਿੱਚ ਜਨਮ ਲਿਆ, ਤੇ ਤੁਹਾਡਾ ਜਿਹੜਾ ਇਹ ਸ਼ਾਦੀ ਵੀ ਹੋਈ ਉਹਦੇ ਬਾਰੇ ਦੱਸੋ ਕਿ ਉਹ ਕਿਸ ਤਰ੍ਹਾਂ ਹੋਈ। ਮੇਰੀ ਸ਼ਾਦੀ ਜਿਹੜੀ ਸੀ ਉਹ ਮਹਾਰਾਜ ਦਰਸ਼ਨਦਾਸ ਜੀ ਦੀ ਮਾਤਾ ਜੀ ਚੰਨਨ ਦੇਵੀ ਉਹਨਾਂ ਨੇ ਅਪੋਜ ਕੀਤਾ ਸੀ ਕਿ ਪੁੱਤਰ ਤੇਰੇ ਵਾਸਤੇ ਲੜਕੀ ਦੇਖੀ ਹੈ, ਕਿਉਂਕਿ ਮੈਂ ਸ਼ਾਦੀ ਕਰਾਉਣੀ ਨਹੀਂ ਸੀ ਚਾਹੁੰਦਾ। ਮਹਾਰਾਜ ਦੇ ਪਿਆਰ ਦੇ ਵਿੱਚ ਇੰਨਾ ਕੁ ਲੀਨ ਹੋ ਗਿਆ ਸੀ ਕਿ ਮੈਨੂੰ ਦੁਨੀਆਦਾਰੀ ਕੋਈ ਚੰਗੀ ਨਹੀਂ ਸੀ ਲੱਗਦੀ। ਤੇ ਫਿਰ ਮਾਤਾ ਜੀ ਕਹਿਣ ਲੱਗੇ ਪੁੱਤਰ ਤੇਰੇ ਵਾਸਤੇ ਇੱਕ ਲੜਕੀ ਦੇਖੀ ਹੈ, ਤੂੰ ਸ਼ਾਦੀ ਕਰਾਏਗਾ? ਮੈਂ ਕਿਹਾ ਹਾਂਜੀ ਮਾਤਾ ਜੀ, ਜੋ ਤੁਸੀਂ ਕਹੋਗੇ ਮੈਂ ਉਹ ਸਿਰ ਮੱਥੇ। ਗੁਰੂ ਮਹਾਰਾਜ ਦਾ ਕਹਿਦਾ, ਤੁਹਾਡੇ ਪਰਿਵਾਰ ਦਾ ਕਹਿਦਾ ਸਿਰ ਮੱਥੇ ਤੇ। ਔਰ ਮਹਾਰਾਜ ਦਰਸ਼ਨਦਾਸ ਜੀ ਮਾਤਾ ਨੇ ਰਿਸ਼ਤਾ ਕੀਤਾ ਔਰ ਇਹਨਾਂ ਦੇ ਘਰ ਦੇ ਵਿੱਚ ਹੀ ਬਈ ਘੋੜੀ ਜਿਹਨੂੰ ਕਹਿੰਦੇ ਨੇ ਇੱਕ ਰਾਤ ਮੈਂ ਪਹਿਲਾਂ ਰਿਹਾ ਵਾਂ। ਮੈਨੂੰ ਬਾਬਾ ਜੀ ਆਪਣਾ ਮਹਾਰਾਜ ਦੇ ਪਿਤਾ ਜੀ ਨੇ ਆਸ਼ੀਰਵਾਦ ਦਿੱਤਾ ਹੈ, ਮਾਤਾ ਜੀ ਨੇ ਆਸ਼ੀਰਵਾਦ ਦਿੱਤਾ ਹੈ, ਬਾਬਾ ਕਰਮ ਸਿੰਘ ਨੇ ਆਸ਼ੀਰਵਾਦ ਦਿੱਤਾ ਔਰ ਇੱਥੋਂ ਹੀ ਬਰਾਤ ਮਰਦ ਦੇ ਘਰ ਦੇ ਵਿੱਚੋਂ ਬਰਾਤ ਨਿਕਲੀ ਸੀ, ਮੈਂ ਭੋਗਪੁਰ ਗਿਆ ਸੀ। ਬਾਬਾ ਜੀ ਮੈਂ ਵੀ ਉੱਥੇ ਸੁੱਤਾ ਸੀ ਤੁਹਾਡੇ ਨਾਲ। ਹਾਂਜੀ ਹਾਂਜੀ ਹਾਂਜੀ, ਜਦੋਂ ਬਈ ਘੋੜੀ ਕੱਢ ਕੇ ਮਹਾਰਾਜ ਜੀ ਦੇ ਘਰ ਆਏ ਸੀ, ਫਿਰ ਰਾਤ ਮਹਾਰਾਜ ਜੀ ਦੇ ਘਰ ਰਹੇ, ਉੱਥੋਂ ਦੂਸਰੇ ਦਿਨ ਆਪਾਂ ਬਰਾਤ ਵਾਸਤੇ ਨਿਕਲੇ ਨਿਕਲੇ। ਹਾਂਜੀ ਹਾਂਜੀ, ਉਸ ਵਕਤ ਦੀਆਂ ਫੋਟੋਆਂ ਮਹਾਰਾਜ ਦੀਆਂ ਨਾਲ ਮੇਰੇ, ਔਰ ਮੈਨੂੰ ਬੜਾ ਫਖਰ ਮਹਿਸੂਸ ਹੋ ਰਿਹਾ ਕਿ ਸਗਨ ਦੇ ਵਿੱਚ ਅੱਜ ਸਾਡੇ ਹਜ਼ੂਰ ਮਹਾਰਾਜ ਤ੍ਰਿਲੋਚਨ ਦਾਸ ਜੀ ਔਰ ਧਿਆਨੂ ਜੀ ਜਿਹੜੇ ਨੇ ਉਹ ਮੇਰੇ ਸਗਨ ਦੇ ਵਿੱਚ ਵੀ ਆਏ ਸਨ, ਛੋਟੇ ਛੋਟੇ ਬੱਚੇ ਸਨ ਔਰ ਮੇਰੇ ਆਸੇ ਪਾਸੇ ਬੈਠੇ ਸਨ। ਉਸ਼ਾ ਮਾਤਾ ਜੀ ਮੇਰੇ ਬੈਕ ਸਾਈਡ ਦੇ ਉੱਪਰ ਮੈਨੂੰ ਪਿਆਰ ਦੇ ਰਹੇ ਆ, ਉਹ ਕਿਸੇ ਵਕਤ ਤੁਹਾਡਾ ਮੌਕਾ ਮਿਲੇ ਤਾਂ ਮੈਂ ਫੋਟੋ ਵੀ ਦਿਖਾ ਸਕਦਾ। ਥੈਂਕ ਯੂ ਬਾਬਾ ਜੀ, ਤੁਹਾਡਾ ਬਹੁਤ ਬਹੁਤ ਇਸ ਬਾਰੇ ਐਕਸਪਲੇਨ ਕਰਨ ਦਾ, ਦੱਸਣ ਦਾ ਔਰ ਧੰਨ ਆ। ਤੇ ਅੱਜ ਜੋ ਤੁਸੀਂ ਕਿਰਪਾ ਕੀਤੀ ਹੈ ਕਿ ਸਾਡੇ ਦਾਸ ਜਗਦੀਪ ਸਿੰਘ ਜੀ ਜੋ ਕਿ ਗੁਰਦੀਪ ਸਿੰਘ ਜੀ ਜਿਨ੍ਹਾਂ ਨੇ ਮਹਾਰਾਜ ਜੀ ਦੀ ਕਹਿੰਦੇ ਸੇਵਾ ਕੀਤੀ ਹੈ ਜਾਂ ਮਹਾਰਾਜ ਨੇ ਸੇਵਾ ਕਰਾਈ ਹੈ, ਉਹਨਾਂ ਕੋਲੋਂ ਆਪਣਾ ਉਹਨਾਂ ਦੇ ਕੀ ਕਹਿੰਦੇ ਆ ਚਾਲਕ ਉਹਨਾਂ ਦੇ ਡਰਾਈਵਰ, ਤੇ ਅੱਜ ਉਹ ਗੱਲਬਾਤ ਕਰਦੇ ਆ ਕਿ ਵੀ ਇਹ ਕਿੱਦਾਂ ਬਣਿਆ ਕਿ ਉਹ ਇੱਥੇ ਮਹਾਰਾਜ ਜੀ ਕੋਲ ਪਹੁੰਚੇ, ਤੇ ਹੁਣ ਤੁਸੀਂ ਜੇ ਉਹਨਾਂ ਨੂੰ ਪਾਸ। ਮੈਂ ਤੁਹਾਨੂੰ ਥੋੜਾ ਜਿਹਾ ਉਹਨਾਂ ਦਾ ਤਾਰਫ ਕਰਾ ਕੇ, ਬਹੁਤਾ ਟਾਈਮ ਨਹੀਂ ਮਿਲਿਆ ਉਹਨਾਂ ਦੇ ਵਿੱਚ, ਕਿਉਂਕਿ ਉਹਨਾਂ ਦੀਆਂ ਗੱਲਾਂ ਬੜੀਆਂ ਇੰਟਰਸਟਿੰਗ ਸਨ, ਮੈਂ ਰੋਜ਼ਾਨਾ ਡੇਰਿਆ ਉਹਨਾਂ ਜੀ ਔਰ ਆਪਣੀਆਂ ਵੀ ਗੱਲਾਂ ਸੁਣਾਉਣਾ ਤੇ ਉਹਨਾਂ ਦੇ ਸੁਣਾਉਣਾ। ਇਹਨਾਂ ਦੀ ਸ਼ੁਰੂਆਤ ਜਿਹੜੀ ਹੈਗੀ ਹੈ, ਇਹਨਾਂ ਦੀ ਮਿਸ ਬੜੀ ਬਿਮਾਰ ਸੀ, ਇੱਕ ਤਾਂ ਗੱਲ ਉੱਥੋਂ ਸ਼ੁਰੂ ਕਰਨਗੇ ਕਿੱਦਾਂ ਮਰਦ ਡੇਰੇ ਆਏ। ਫਿਰ ਦੁਬਾਰਾ ਇੱਕ ਮਰਦ ਦੇ ਨਾਲ ਇਹ ਜੋਂਗਾ ਜੀਪ ਚਲਾਇਆ ਕਰਦੇ ਸਨ, ਇਹਨਾਂ ਨੂੰ ਰਸਤੇ ਵਿੱਚ ਕੀ ਕੀ ਚੀਜ਼ਾਂ ਮਿਲੀਆਂ ਉਹ ਗੱਲ ਕਰਨਗੇ। ਫਿਰ ਇਹਨਾਂ ਨੇ ਇੱਕ ਹਾਦਸਾ ਹੋਇਆ ਐਕਸੀਡੈਂਟ ਦਾ, ਉਹ 'ਚੋਂ ਮਹਾਰਾਜ ਨੇ ਕਿੱਦਾਂ ਬਚਾਇਆ। ਔਰ ਚੌਥੀ ਗੱਲ ਇਹਨਾਂ ਦੀ ਇਹ ਹੈ ਕਿ ਇਹ ਖਜੂਰਾਂ ਲੈ ਕੇ ਜਾਇਆ ਕਰਦੇ ਸਨ ਬਾਹਰ, ਔਰ ਕਿਸ ਤਰੀਕੇ ਨਾਲ ਖਜੂਰਾਂ ਦਾ ਕੌਤਕ ਹੋਇਆ ਉਹ ਸਾਰੇ ਗੱਲ ਇਹਨਾਂ ਦੀ ਜ਼ੁਬਾਨੀ ਤੁਸੀਂ ਸੁਣਨੀ ਆ। ਨਾਨਕ ਨਾਮ ਚੜ੍ਹਦੀ ਕਲਾ ਸਰਬੱਤ ਦਾ ਭਲਾ ਬਾਬਾ ਜੀ। ਥੈਂਕ ਯੂ ਦਾਸ ਗੁਰਦੀਪ ਜੀ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਬਹੁਤ ਬਹੁਤ ਧੰਨਵਾਦ ਤੁਹਾਡਾ ਅੱਜ ਟਾਈਮ ਦੇਣ ਦਾ ਸੰਗਤਾਂ ਨੂੰ। ਅੱਛਾ, ਆਪਾਂ ਜ਼ਿਆਦਾ ਸਮਾਂ ਖਰਾਬ ਨਹੀਂ ਕਰਨਾ, ਮੈਨੂੰ ਇਹ ਦੱਸੋ ਕਿ ਗੁਰੂ ਮਹਾਰਾਜ ਦੇ ਕੋਲ ਤੁਸੀਂ ਕਿਸ ਤਰ੍ਹਾਂ ਤੇ ਕਦੋਂ ਆਏ? ਮੇਰੇ ਧਰਪਤੀ ਬਿਮਾਰ ਹੋ ਗਏ, ਬਾਹਰ ਦੀ ਕੋਈ ਉਹਨੂੰ ਸ਼ਹਿਰ ਸੀ ਜੀ, ਕਿਉਂ ਰਾਮ ਨੇ ਆਇਆ ਮਹੱਲੇ ਵਾਲੇ ਬੀਬੀਆਂ ਉਹਨਾਂ ਨੂੰ ਡੇਰੇ ਲੈ ਆਏ ਜੀ। ਮਹਾਰਾਜ ਨੇ ਕਿਰਪਾ ਇਹੋ ਜਿਹੀ ਕੀਤੀ ਕਿ ਉਹ ਠੀਕ ਹੋ ਗਏ, ਮੈਂ ਵੀ ਆਉਣ ਲੱਗ ਪਿਆ। ਮਹਾਰਾਜ ਮੈਨੂੰ ਕਹਿੰਦੇ ਤੇਰਾ ਕੀ ਨਾਂ? ਮੈਂ ਜੀ ਗੁਰਦੀਪ ਸਿੰਘ। ਤੂੰ ਸਾਡੀ ਗੱਡੀ ਚਲਾਏਗਾ? ਮੈਂ ਕਹੀ ਜ਼ਰੂਰ ਚਲਾਵਾਂਗਾ ਜੀ। ਮਹਾਰਾਜ ਮੈਨੂੰ ਡੇਰੇ ਲੈ ਗਏ ਜੀ, ਤੁਹਾਨੂੰ ਵੀ ਪਤਾ ਹੀ ਆ ਜੀ। ਉੱਥੇ ਫਿਰ ਮੈਂ ਡੇਰੇ ਰਿਹਾ, ਸਾਨੂੰ ਡੈਸੀ 'ਚ ਗਿਆ ਅਤੇ ਜਦੋਂ ਬੱਚਾ ਵੀ ਲੈ ਗਿਆ, ਅਤੇ ਜਦੋਂ ਇੰਦਰਾ ਗਾਂਧੀ ਮਰ ਗਈ ਫਿਰ ਅਸੀਂ ਬਾਹਰ ਆ ਗਏ। ਮਹਾਰਾਜ ਚਲ ਗਏ ਇੰਗਲੈਂਡ ਔਰ ਅਸੀਂ ਟਰੱਕ ਚਲਾਉਣ, ਚੌਧਰੀ ਇੰਦਰ ਦਾ ਮੈਂ ਟਰੱਕ ਚਲਾਉਣ ਲੱਗ ਪਿਆ ਜਿਹੜਾ ਸੀਗਾ ਉਹ। ਮੈਂ ਕੋਠੀ ਬਾਹਰ ਲਾ ਕੇ ਮੈਂ ਡੋਂਗੇ ਵਿੱਚ ਸੀ, ਗੱਡੀਆਂ ਸਭ ਸੜ ਗਈਆਂ, ਤੁਹਾਨੂੰ ਪਤਾ ਹੋਣਾ। ਤੁਹਾਡੇ ਜਦੋਂ ਵੀ ਯੋਗਾ ਲੈ ਕੇ ਆਓ ਮੈਨੂੰ ਬੈਠਾ, ਯੋਗਾ ਲੈ ਕੇ ਆਓ, ਮੈਂ ਲੈ ਕੇ ਆਉਣਾ ਅਨਕੁਆਰੀ 'ਚ ਲੈ ਕੇ ਖਿਲਾਰ ਦੇਣਾ ਜੀ। ਅਤੇ ਭਾਪੇ ਜੀ ਨੂੰ ਕਹਿਣਾ ਤੇਲ ਵਾਸਤੇ ਪੈਸੇ ਦਿਓ। ਭਾਪੇ ਨੇ ਕਹਿਣਾ ਯਾਰ ਤੇਲ ਵਿੱਚ ਹੈ। ਮੈਂ ਕਿਹਾ ਜੀ ਦੇਖ ਕੇ ਪੈਸੇ ਦਿਓ ਜੀ। ਭਾਪੇ ਨੇ ਪੈਸੇ ਦੇ ਦੇਣੇ, ਤੇਲ ਪਾਉਣਾ, ਬਾਕੀ ਪਰਚੀ ਦੇ ਦੇਣੀ। ਮਹਾਰਾਜ ਦਰਸ਼ਨ ਦਾਸ ਨਹੀਂ ਬਹਿਣਾ,
ਮਹਾਰਾਜ ਨੇ ਕਹਿਣਾ ਸਿੱਧਾ ਜਾਣਾ ਰੋਕੀ ਨਾ, ਮੈਂ ਫਿਰ ਰੋਕ ਦੇਣਾ ਉੱਥੇ, ਮੈਂ ਫਿਰ ਰੋਕਣਾ। ਮਹਾਰਾਜ ਨੇ ਕਹਿਣਾ ਉਹ ਯਾਰ ਤੂੰ ਗੱਡੀ ਰੋਕਤੀ ਆ, ਮਹਾਰਾਜ ਜੀ ਮੈਂ ਪੈਸੇ ਲੈ ਲਾ ਯਾਰ, ਤੇਲ ਤੇ ਹੈ ਨਹੀਂ। ਮਹਾਰਾਜ ਜੀ ਜਿੰਨਾ ਤੇਲ ਪੈ ਗਿਆ ਮੈਂ ਬਾਕੀ ਪੈਸੇ ਵਾਪਸ ਕਰ ਦੇਣਾ। ਪਾਪਾ ਜੀ ਕਹਿੰਦੇ ਮਹਾਰਾਜ ਜੀ ਇਹਦਾ ਰੋਜ਼ ਦਾ ਇਹ ਕੰਮ ਆ, ਇਹ ਜਾਂਦਾ ਨੀ ਸਿੱਧਾ, ਸਾਨੂੰ ਪਰੇਸ਼ਾਨ ਕਰਦਾ, ਪੈਸੇ ਦਿਓ। ਮਹਾਰਾਜ ਨੇ ਚਾਰ ਪੰਜ ਵਾਰੀ 400 ਆ ਟੈਂਕੀ ਫੁੱਲ, ਤੇ ਜਿੱਦਣ ਇੰਦਰਾ ਗਾਂਧੀ ਮਰਦੀ ਆ ਜੀ, ਮਹਾਰਾਜ ਨੇ 2 ਦਿਨ ਪਹਿਲਾਂ ਆਪਾਂ ਦਿੱਲੀ ਗਏ ਸੀ, ਦਿੱਲੀ ਹਾਂ, ਤੇ ਇੰਦਰਾ ਗਾਂਧੀ ਮਰਦੀ ਆ ਟੈਂਕੀ ਫੁੱਲ ਸੀ ਜੀ, ਉਹ ਆਪ ਹੀ ਕਰਾਉਂਦੇ ਸੀ ਮੇਰੇ ਕੋਲ, ਮੈਂ ਥੋੜੀ ਕਰਦਾ ਸੀ। ਤੇ ਮਹਾਰਾਜ ਕਹਿੰਦੇ ਉਹ ਗੁਰਦੀਪ ਉਹ ਟੈਂਕੀ ਚ ਤੇਲ ਹੈ, ਮੈਂ ਕਿਹਾ ਜੀ ਮੈਂ ਕੌਣ ਹੁੰਦਾ, ਤੁਸੀਂ ਆਪ ਹੀ ਤੇ ਫੁੱਲ ਕਰਾਉਣ ਵਾਲੇ ਹੋ। ਤੇ ਬਾਕੀ ਜਦੋਂ ਜਾਣ ਲੱਗੇ ਆ ਕਹਿੰਦੇ ਸਾਨੂੰ ਪਤਾ ਤੁਹਾਡਾ ਨੁਕਸਾਨ ਬਹੁਤ ਹੋਇਆ, ਸਭ ਤੋਂ ਪਹਿਲੇ ਮੇਰੇ ਘਰ ਨੂੰ ਅੱਗ ਲੱਗੀ। ਅੱਛਾ ਜੀ, 84 ਚ? ਹਾਂ, ਤੇ 84 ਸਭ ਤੋਂ ਪਹਿਲੇ ਮੈਨੂੰ, ਤੇ ਸਰ ਬਾਹਰ ਜਾਣਾ ਪਿਆ। ਫਿਰ ਮੈਂ ਚੌਧਰੀ ਇੰਦਰ ਦਾ ਟਰੱਕ ਚਲਾਉਣ ਲੱਗ ਪਿਆ ਜੀ, ਚੌਧਰੀ ਇੰਦਰ ਦਾ ਟਰੱਕ ਚਲਾਉਣ ਲੱਗ ਪਿਆ, ਟਰੱਕ ਚਲਾਇਆ ਉਹਦਾ ਮੈਂ ਜੀ। ਪੋਰਬੰਦਰ ਜਾਣਾ, ਉੱਥੋਂ ਮੱਛੀ ਲੋਡ ਕਰਨੀ, ਮੱਛੀ ਲੋਡ ਕਰਕੇ ਜਾਣਾ ਅਸ਼ਾਮ ਜੀ, 3500 ਕਿਲੋਮੀਟਰ ਇੱਕ ਪਾਸੇ ਦਾ, 7000 ਕਿਲੋਮੀਟਰ ਦਾ ਮਤਲਬ ਸਫ਼ਰ। ਓਹੋ, ਉਧਰੋਂ ਮੱਛੀ ਖਾਲੀ ਕਰਨੀ, ਕੋਲਾ ਭਰਨਾ, ਕੋਲੇ ਦੇ ਉੱਤੇ ਲੱਕੜੀ ਬਾਲਣ ਵਾਸਤੇ ਅਸ਼ਾਮ ਵਿੱਚੋਂ, ਅੱਛਾ, ਪੰਜਾਬ ਆਉਣਾ, ਕੋਲਾ ਲਾਉਣਾ, ਕੋਲਾ ਲਾ ਕੇ ਫਿਰ ਡੇਰੇ ਜਾਣਾ। ਪਾਪਾ ਜੀ ਨੇ ਕਹਿਣਾ ਯਾਰ ਖੜਖੜ ਦੀ ਆਵਾਜ਼ ਆਉਂਦੀ ਆ, ਦੇਖੋ ਕੌਣ ਆ। ਉਹਨਾਂ ਕਹਿ ਜੀ ਗੁਰਦੀਪ ਸਿੰਘ ਬਾਲਣ ਲਾਉਣ ਡਿਆ, ਗੁਰਦੀਪ ਸਿੰਘ ਬਾਲਣ ਲਾਉਣ ਡਿਆ। ਅੱਛਾ, ਇਹ ਬਾਲਣ ਜਿਹੜਾ ਇਹ ਕੁਛ 1.5-2 ਸਾਲ ਮੈਂ ਲਿਆਉਂਦਾ ਰਿਹਾ, ਫਿਰ ਮੱਛੀ ਢੋਣ ਲੱਗ ਪਿਆ ਮੈਂ, ਪੋਰਬੰਦਰ ਤੋਂ ਮੱਛੀ ਖੜਨੀ। ਰਾਹ ਵਿੱਚ ਜਾਣ ਦੇ ਇੱਕ ਫਕੀਰ ਆ ਗਿਆ ਜੀ, ਉਹ ਮੈਨੂੰ ਕਹਿੰਦਾ ਸਰਦਾਰ ਜੀ ਮੈਨੂੰ ਰੋਟੀ ਖਵਾਓਗੇ, ਮੈਂ ਕਿਹਾ ਜੀ ਮੈਂ ਜ਼ਰੂਰ ਖਵਾਵਾਂਗਾ, ਜੋ ਮਰਜ਼ੀ ਖਾਓ। ਅੱਛਾ, ਖਾਲੀ ਰੋਟੀ, ਪੈਸੇ ਦੇ ਤੇ, ਮੈਂ ਕਿਹਾ ਜੀ ਉਹ ਪੀੜੀ ਬੀੜੀ ਮਾਚਾ ਜੀ ਤੁਹਾਡੀ ਦੁਕਾਨ ਆ, ਲੈ ਸਕਦੇ ਜੋ ਮਰਜ਼ੀ ਲੈਣਾ। ਉਹਨੂੰ ਹੱਥ ਜੋੜ ਕੇ ਮੈਂ ਪੈਸੇ ਦੇ ਤੇ, ਮੈਂ ਕਿਹਾ ਜੀ ਮੈਨੂੰ ਹੁਣ ਇਜਾਜ਼ਤ ਆ, ਮਹਾਰਾ ਮਹਾਂਪੁਰਸ਼ੋ ਮੈਂ ਜਾਵਾਂ। ਕਹਿੰਦਾ ਨਹੀਂ ਨਹੀਂ 2 ਮਿੰਟ ਬੈਠ ਜਾ। ਅੱਛਾ, ਬਹਿ ਗਿਆ, ਉਹ ਆਪਣੀ ਮੰਜੀ ਤੇ ਬੈਠਾ, ਮੈਂ ਉਹਦੇ ਬੈਠਾ ਜੀ। ਮੈਨੂੰ ਕਹਿੰਦਾ ਸਰਦਾਰ ਜੀ ਤੁਹਾਡਾ ਟਾਈਮ ਖਤਮ ਹੋ, ਤੁਹਾਡੀ ਉਮਰ ਖਤਮ ਹੋ ਗਈ। ਮੈਂ ਕਿਹਾ ਜੀ ਉਹ ਕਿਸ ਤਰ੍ਹਾਂ? ਕਹਿੰਦਾ ਇਹ ਮੈਂ ਨਹੀਂ ਉਹ ਕਹਿਣ ਡਿਆ, ਮੈਨੂੰ ਕੋਈ ਕਹਿਣ ਡਿਆ, ਤੇਰੀ ਉਮਰ ਖਤਮ ਹੋ ਗਈ ਆ, ਲੇਕਿਨ ਤੈਨੂੰ ਬਚਾ ਸਕਦਾ ਪੂਰਨ ਸੰਤ। ਉਹ ਮੈਂ ਕਿਹਾ ਬਾਬਾ ਤੂੰ ਕੀ ਕਹਿਤਾ ਮੈਨੂੰ, ਹੁਣ ਮੈਨੂੰ ਖੋਲ ਕੇ ਦੱਸ ਕੀ ਹੋਏਗਾ। ਕਹਿੰਦਾ ਤੇਰਾ ਬੜਾ ਵੱਡਾ ਐਕਸੀਡੈਂਟ ਹੋਣਾ, ਤੂੰ ਵੀ ਮਰਨਾ, ਬੰਦੇ ਵੀ ਮਰਨੇ। ਮੈਂ ਕਿਹਾ ਇਹ ਤਾਂ ਉਸ ਹੋ ਨਹੀਂ ਸਕਦਾ। ਕਹਿੰਦਾ ਇਸੇ ਤਰ੍ਹਾਂ ਹੀ ਹੋਏਗਾ, ਮੈਂ ਨੀ ਕਹਿਣ ਡਿਆ, ਇਹ ਮੈਨੂੰ ਕੋਈ ਕਹਿਣ ਡਿਆ। ਕੋਈ ਕਹਿ ਰਿਹਾ? ਮੈਂ ਕਿਹਾ ਹਾਂ ਦੱਸ। ਮੈਂ ਕਿਹਾ ਜੀ ਮੈਂ ਜਾ ਕੇ ਨਾ ਤੇ ਗੱਡੀ ਚਲਾਉਣੀ ਛੱਡ ਦੇਣੀ ਆ, ਮੈਂ ਇਹ ਕੰਮ ਹੀ ਨਹੀਂ ਕਰਨਾ। ਉਹ ਕਹਿੰਦਾ ਜਿਸ ਗੱਡੀ ਨੇ ਤੈਨੂੰ ਮਾਰਨਾ ਉਹ ਗੱਡੀ ਤੇਰੇ ਘਰ ਆਪ ਆਉਣੀ ਆ, ਤੂੰ ਲੈਣ ਨਹੀਂ ਜਾਣਾ, ਤੂੰ ਲੈਣ ਨਹੀਂ ਜਾਣਾ ਉਸ ਗੱਡੀ ਨੂੰ। ਪਰ ਮੇਰਾ ਗੱਡੀ ਛੱਡਤੀ ਮੈਂ ਜੀ, ਮੈਂ ਆਪਣੇ ਘਰ ਆ ਗਿਆ। 2 ਮਹੀਨੇ ਬਾਅਦ ਉਹ ਡਰਾਈਵਰ ਗੱਡੀ ਲੈ ਕੇ ਆਇਆ, ਅੱਜ ਕਹਿੰਦਾ ਭਾਜੀ ਜ਼ਰੂਰੀ ਘਰ ਕੰਮ ਆ ਤੇ ਮੇਰੀ ਗੱਡੀ 1 ਮਹੀਨਾ ਚਲਾ ਦਿਓ। ਅੱਛਾ, ਮੈਂ ਕਿਹਾ ਜੀ ਮੈਂ ਕੰਮ ਛੱਡਤਾ, ਮੈਂ ਨੀ ਆ ਕੰਮ ਕਰਨਾ ਜੀ। ਉਹਨੇ ਇੰਨੀ ਗੱਲ ਆਖੀ ਸੀ ਕਿ ਤੂੰ ਖੁਸ਼ ਹੋ ਕੇ ਜਾਣਾ, ਇਹ ਗੱਡੀ ਤੂੰ ਖੜਨੀ ਆ, ਤੂੰ ਖੁਸ਼ ਹੋ ਕੇ ਜਾਣਾ। ਮੈਂ ਕਿਹਾ ਇਹ ਵੀ ਨਹੀਂ ਹੋ ਸਕਦਾ। ਉਹ ਕਹਿੰਦਾ ਨਹੀਂ ਇਸੇ ਤਰ੍ਹਾਂ ਹੀ ਹੋਏਗਾ। ਉਹ ਗੱਡੀ ਲੈ ਕੇ ਆ ਗਿਆ, ਜਦੋਂ ਉਹਨੇ ਮੈਨੂੰ ਆਖਿਆ ਵੀ 1 ਮਹੀਨਾ ਲਾ ਦੇ, ਮੈਂ ਜੀ ਮੈਂ ਨੀ ਜਾਣਾ, ਸਾਡੇ ਭਣੇਵੇਂ ਦਿੱਲੀ ਅੱਛੇ ਪਟਾਲੇ ਹੁਣ ਜੀ 100 ਟਰੱਕ ਆ, ਉਹਨੂੰ ਲੈ ਕੇ ਆ ਗਿਆ। ਉਹਨੇ ਆਣ ਕੇ ਵੇਖਿਆ ਮਾਮਾ ਜੀ ਸਤਿ ਸ਼੍ਰੀ ਅਕਾਲ, ਮੈਂ ਕਿਹਾ ਸਤਿ ਸ਼੍ਰੀ ਅਕਾਲ, ਤੂੰ ਬੋਲੀ ਨਾ ਮੈਂ 2 ਗੱਲਾਂ ਕਰਨੀਆਂ ਨੇ। ਉਹਨੇ ਆਖਿਆ ਕਿ ਉਹ ਬਾਹਰ ਗੱਡੀ ਖਲੋਤੀ ਆ, ਆਹ ਡਰਾਈਵਰ ਆ, ਆਹ ਪੈਸੇ ਆ, ਆਹ ਬਿਲਟੀ ਆ, ਤੇ ਤੂੰ ਖੜਨਾ। ਮੈਂ ਜੀ ਸਤਿ ਸ਼੍ਰੀ ਅਕਾਲ, ਤੋ ਮੈਂ ਉਹਨੂੰ ਜਵਾਬ ਨਹੀਂ ਦੇ ਸਕਦਾ। ਤੇ ਮੈਂ ਜਦੋਂ ਵੀ ਬਾਹਰੋਂ ਲੈ ਕੇ ਬਾਹਰੋਂ ਆਉਂਦਾ ਸੀ ਡੇਰੇ ਗੱਡੀ ਖਲਿਆਉਣੀ, ਮੱਥਾ ਟੇਕਣਾ, ਫਿਰ ਘਰ ਜਾਣਾ, ਘਰੋਂ ਤੁਰਨਾ,
ਕਿ ਫਿਰ ਮੱਥਾ ਟੇਕੇ ਫਿਰ ਬਾਹਰ ਜਾਣਾ ਜੀ। ਉਸ ਰੋਜ਼ ਘਰੋਂ ਮੈਂ ਤੁਰ ਪਿਆ, ਪਰ ਉਹ ਗੱਲ ਮੇਰੇ ਦਿਲ ਵਿੱਚ ਸੀ ਕਿ ਮੈਂ ਮੌਤ ਮੇਰੀ ਹੋ ਜਾਣੀ ਹੈ। ਜਾਣ ਲਿਆ ਰੜੀ ਮੰਜੀ ਤੇ ਜਦੋਂ ਮਹਾਰਾਜ ਇੱਥੇ ਆਉਂਦੇ ਸੀ, ਤੁਹਾਨੂੰ ਸ਼ਾਇਦ ਪਤਾ ਹੋਣਾ, ਮਹਾਰਾਜ ਆਪਣੇ ਘਰ ਸੌਂਦੇ ਸੀ ਡੇਰੇ ਵਿੱਚ ਨਹੀਂ। ਲੇਕਿਨ ਉਸ ਦਿਨ ਜਦੋਂ ਮੈਂ ਮੱਥਾ ਟੇਕ ਕੇ ਦਰਵਾਜ਼ੇ ਵੱਲ ਵੇਖਿਆ, ਉਹ ਝੀਲ ਥਾਣੀ ਮੈਂ ਵੇਖਿਆ ਤੇ ਮਹਾਰਾਜ ਦੇ ਮਤਲਬ ਚਰਨਾਂ ਦੇ ਦਰਸ਼ਨ ਹੋਏ ਤੇ ਮੰਜੀ ਤੇ ਕੁਛ ਨਹੀਂ ਵਿਛਾਇਆ, ਰੜੀ ਮੰਜੀ। ਔਰ ਮੈਨੂੰ ਇੰਨਾ ਹੌਸਲਾ ਹੋ ਗਿਆ ਕਿ ਮੈਨੂੰ ਹੁਣ ਮੇਰੇ ਦਾਤੇ ਦੇ ਦਰਸ਼ਨ ਹੋ ਗਏ ਆ, ਹੁਣ ਮੈਨੂੰ ਕੋਈ ਮਾਰ ਨਹੀਂ ਸਕਦਾ। ਤੁਰ ਪਿਆ ਮੈਂ, ਜਿਹੜੇ ਮੈਂ ਤੁਰ ਪਿਆ ਦਿੱਲੀ ਪਾਰ ਕੀਤੀ, ਯੂਪੀ ਦਾ ਬਾਰਡਰ ਸੀ, ਉੱਥੇ ਮੋਹਰ ਲੱਗਦੀ ਹੈ। ਬਹੁਤ ਬਹੁਤ ਨੀਂਦ ਆਈ, ਮੈਂ ਡਰਾਈਵਰ ਵਾਲੇ ਪਾਸੇ ਸਿਰ ਕਰਕੇ ਸੌ ਗਿਆ। ਡਰਾਈਵਰ ਨੂੰ ਆਖਿਆ ਜਾ ਮੋਹਰ ਲਵਾ ਕੇ ਲੈ ਕੇ ਆ, ਉਹ ਜਦੋਂ ਚਲ ਗਿਆ ਰਾਹ ਵਿੱਚ ਮੁੜ ਕੇ ਫਿਰ ਆ ਗਿਆ। ਮੈਨੂੰ ਕਹਿੰਦਾ ਭਾਜੀ ਉੱਠੋ ਜਾ, ਉੱਠੋ ਉੱਠੋ ਉੱਠੋ। ਮੈਂ ਕਿਹਾ ਕੀ ਗੱਲ, ਤੂੰ ਸਿਰ ਉੱਧਰ ਕਰ, ਸਿਰ ਉੱਧਰ ਕਰ। ਇਹਦੀ ਗੱਲ ਕਹਿ ਕੇ ਉਹ ਚਲ ਗਿਆ ਤੇ ਮੈਂ ਬਹਿ ਕੇ ਸੋਚਿਆ, ਮੈਂ ਕਿਹਾ ਇਹ ਮੈਨੂੰ ਕਿਉਂ ਕਹਿਣ ਡਿਆ ਸਿਰ ਉੱਧਰ ਕਰ, ਕੋਈ ਗੱਲ ਹੈ? ਉਸ ਟਾਈਮ ਮਹਾਰਾਜ ਨੇ ਉਹਦੇ ਵਾਸਤੇ, ਕਿਉਂਕਿ ਮੈਨੂੰ ਬਚਾਉਣਾ ਸੀ, ਮੇਰਾ ਸਿਰ ਉੱਧਰ ਕਰਵਾਇਆ ਦੂਸਰੇ ਪਾਸੇ ਗਾਂ ਜਾ ਕੇ। ਫਿਰ ਹਾਂ, ਮੇਰਾ ਜਦੋਂ ਸਿਰ ਉੱਧਰ ਹੋ ਗਿਆ, ਉਹ ਟਰੱਕ ਲੈ ਕੇ ਤੁਰ ਪਿਆ, ਮੈਂ ਤਾਂ ਸੁੱਤਾ ਸੀ। ਉਹ ਜਾ ਕੇ ਏਡੀ ਗਈ ਅੱਗੇ, ਉਹ ਗੱਡੀ ਵਨ ਵੇ ਰੋਡ ਆਓ, ਇੱਕ ਜਾਣ ਆਉਣ ਦਾ ਵਨ ਵੇ ਰੋਡ, ਅੱਗੋਂ ਸਬਜ਼ੀ ਵਾਲੀ ਗੱਡੀ ਹੁੰਦੀ, ਜਦੋਂ ਪਲਟ ਕੇ ਗੱਡੀ ਦੂਜੀ ਪਾਸੇ ਪਲਟੀ ਆ, ਉਹ ਸਬਜ਼ੀ ਵਾਲੀ ਗੱਡੀ ਜਿਹਦੇ ਵਿੱਚ ਵਿੱਚ ਹੀ ਡਰਾਈਵਰ ਹੀ ਮਰ ਗਿਆ, ਉਹ ਬਿਮਾਰੀ ਵੀ ਮਰ ਗਿਆ। ਲੱਤ ਵੀ, ਲੱਤ ਟੁੱਟ ਗਈ, ਚਾਰ ਪੱਥਰੀਆਂ ਟੁੱਟ ਗਈਆਂ, ਆ ਹੱਥ ਟੁੱਟ ਗਿਆ, ਸਰੀਆ ਪਿਆ ਮੇਰੇ ਹੱਥ ਤੇ, ਲੱਤ ਸਰੀਆ ਪਿਆ ਤੁਹਾਡੇ। ਹਾਂ, ਉਹ ਜਿਹੜੇ ਉੱਥੇ ਨਾ ਸਾੜਦੇ ਨਹੀਂ, ਦਰਿਆ ਸੁੱਟ ਦਿੰਦੇ ਨੇ, ਉਹ ਦੋ ਬੰਦੇ ਜਿਹੜੇ ਮਰ ਗਏ ਸੀ ਉਹ ਦਰਿਆ ਚ ਸੁਟਾ ਤੇ ਉਹਨਾਂ ਨੇ, ਪੁਲਿਸ ਵਾਲਿਆਂ ਨੇ ਮੈਨੂੰ ਚੁੱਕ ਕੇ ਉਹਨਾਂ ਨੇ ਹਸਪਤਾਲ ਸੁੱਟਤਾ। ਉੱਥੇ ਮੈਂ 3 ਦਿਨ ਪਿਆ ਰਿਹਾ ਜੀ। 3 ਦਿਨ ਜਿਹੜੇ ਪਿਆ ਰਿਹਾ, ਡਾਕਟਰ ਨੇ ਥਾਣੇ ਫੋਨ ਕਰਕੇ ਥਾਣੇਦਾਰ ਨੂੰ ਬੁਲਾ ਲਿਆ ਕਿ ਜੇਕਰ ਇਹਨੂੰ ਹੋਸ਼ ਆ ਜੇ ਡਰਾਈਵਰ ਨੂੰ ਇਹਦੇ ਬਿਆਨ ਲੈ ਲਿਓ, ਜੇ ਨਾ ਬੋਲਿਆ ਤੇ ਇਹਨੂੰ ਸਟ੍ਰੈਚਰ ਲੈ ਜਾਓ, ਸਟ੍ਰੈਚਰ ਤੇ ਲੱਦ ਕੇ ਤੇ ਇਹਨੂੰ ਸੁੱਟ ਦਿਓ, ਨਦੀ ਚ ਸੁੱਟ ਦਿਓ, ਦਰਿਆ ਸੁੱਟ ਦਿਓ, ਖਾ ਲੈਣਗੇ ਮਗਰਮੱਛ ਖਾ ਲੈਣਗੇ। ਉਹ ਨਰਸ ਆਈ, ਉਹ ਮੈਨੂੰ ਨਾ ਉਹ ਮਾਰ ਲਈ, ਮੇਰੀ ਅੱਖ ਖੁੱਲ ਗਈ। ਥਾਣੇਦਾਰ ਕਹਿੰਦਾ ਬੜਾ ਕਿਸਮਤ ਵਾਲਾ, ਆਹ ਸਟ੍ਰੈਚਰ ਤੈਨੂੰ ਲੈਣ ਆਈ, ਆਹ ਸਟ੍ਰੈਚਰ ਤੇ ਪਾ ਕੇ ਤੈਨੂੰ ਇਹਨਾਂ ਹੁਣੇ ਸੁੱਟ ਦੇਣੇ ਦਰਿਆ ਚ, ਮਗਰ ਮੱਛਾਂ ਨੇ ਤੈਨੂੰ ਪਾੜ ਕੇ ਖਾ ਲੈਣਾ। ਸਟੇਸ਼ਨ ਤੇ ਗਿਆ, ਸਟੇਸ਼ਨ ਤੇ ਫਿਰ ਗੱਡੀ ਉਹਨੇ ਬੁੱਕ ਕੀਤੀ, ਮੈਨੂੰ ਰੇਲ ਤੇ ਬਿਠਾ ਕੇ ਅੰਮ੍ਰਿਤਸਰ ਲੈ ਆਏ ਜੀ। ਅੰਮ੍ਰਿਤਸਰ ਜਿਹੜੇ ਲੈ ਆਏ ਤੇ ਬਹੁਤ ਚਿਰ ਮੈਂ ਰਿਹਾ ਉੱਥੇ, ਮੈਨੂੰ ਆਰਾਮ ਆ ਗਿਆ। ਸਾਖੀ ਦਾ ਤੁਰਦਾ ਸੀ ਘਰ ਸੀ ਤੇ ਮਹਾਰਾਜ ਕਹਿੰਦੇ ਭਾਦੀਪ ਨੂੰ ਜਾਂ ਗੁਰਦੀਪ ਨੂੰ ਲੈ ਕੇ ਆਓ। ਕਿਹੜਾ ਗੁਰਦੀਪ? ਉਹ ਜਾਓ ਸਹੀ ਅਲੀਵਾਰ ਰੋਡ ਜਾ ਕੇ ਪੁੱਛਿਓ ਗੁਰਦੀਪ ਦਾ ਘਰ ਕਿਹੜਾ। ਉਹਨਾਂ ਪਹਿਲੇ ਸਾਡਾ ਇੱਕ ਕੁੰਡਾ ਖੜਕਾਇਆ, ਮੇਰੇ ਘਰ ਦੀ ਗਈ, ਕਹਿੰਦੀ ਵੀ ਕੀ ਗੱਲ ਜੀ, ਕਿਹਨੂੰ ਪਹਿਲਾਂ? ਕਹਿੰਦੇ ਗੁਰਦੀਪ ਸਿੰਘ ਦਾ ਘਰ ਇਹੋ ਹੀ ਆ, ਆਜ ਹੋਈ ਆ। ਮਹਾਰਾਜ ਦਰਸ਼ਨਦਾਰ ਨੂੰ ਬੁਲਾਇਆ, ਚਲੋ। ਉਹ ਫਿਰ ਮੈਨੂੰ ਬਿਠਾ ਕੇ ਲੈ ਆਏ, ਭਾਪੇ ਜੀ ਨੂੰ ਮੱਥਾ ਟੇਕਿਆ ਜੀ। ਪਾਪਾ ਜੀ ਮੈਂ ਮਹਾਰਾਜ ਨੂੰ ਮੱਥਾ ਟੇਕਣਾ, ਜਿਹੜਾ ਬੁਲਾਓ ਹਾਂ ਜੀ। ਪਾਪਾ ਜੀ ਨੇ ਪਾਪਾ ਜੀ ਨੇ ਮਹਾਰਾਜ ਨੂੰ ਬੁਲਾਇਆ, ਮਹਾਰਾਜ ਜੀ ਆ ਗਏ ਤੇ ਮਹਾਰਾਜ ਨੂੰ ਮੱਥਾ ਟੇਕਿਆ। ਪਾਪਾ ਜੀ ਕਹਿੰਦੇ ਮਹਾਰਾਜ ਨੂੰ ਗੁਰਦੀਪ ਸਿੰਘ ਬੜੀ ਮੁਸ਼ਕਲ ਬਚਿਆ, ਮਹਾਰਾਜ ਜੀ ਪੁੱਤਰ ਦਰਸ਼ਨ ਗੁਰਦੀਪ ਸਿੰਘ ਬਹੁਤ ਜ਼ਿਆਦਾ ਮੁਸ਼ਕਲ ਬਚਿਆ। ਪਾਪਾ ਜੀ ਮਹਾਰਾਜ ਕਹਿੰਦੇ ਪਾਪਾ ਜੀ ਬਾਲਣ ਬਾਲਦੇ ਰਹੇ ਹੋ ਬਾਲਣ? ਕਹਿੰਦੇ ਹਾਂ ਬਾਲਦੇ ਰਹੇ। ਉਹ ਸਾਡੇ ਗੁਰਦੀਪ ਸਿੰਘ ਹੀ ਜਿਹੜਾ ਅਸੀਂ ਲੰਗਰ ਘਰ ਬਾਲਿਆ, ਇਹਨੇ ਕਿੱਥੇ ਜਾਣਾ? ਜਿਸ ਕੋ ਰਾਖੀ ਸਾਈਂ ਮਾਰ ਸਕੇ ਨਾ ਹੋਏ, ਜਿਸ ਕਾ ਸਾਹਿਬ ਡਾਡਾ ਹੋਏ, ਹੈ ਉਸ ਕੋ ਮਾਰ ਸਕੇ ਨਾ ਕੋਏ। ਅੱਜ ਮੈਂ ਉਹਦੇ ਚਰਨਾਂ 'ਚ ਬੈਠਾ, ਸੰਗਤ ਦੇ ਦਰਸ਼ਨ ਕਰਨਾ, ਸੰਗਤ ਬਾਹਰੋਂ ਆਉਂਦੀ ਹੈ, ਮੈਂ ਦਰਸ਼ਨ ਕਰਨਾ, ਮੇਰਾ ਮਨ ਬੜਾ ਖੁਸ਼ ਹੁੰਦਾ। ਫਿਰ ਤੇਜ਼ੀ ਆ ਗਈ, ਗੱਡੀ ਨੂੰ ਚਲਾਉਂਦਾ ਚੌਧਰੀ ਜੀ ਜੀ, ਬੰਬੇ ਤੋਂ ਖਜੂਰਾਂ ਲਿਆਉਣੀਆਂ ਜੀ। ਜਦੋਂ ਰਾਜਸਥਾਨ ਦਾ ਬਾਰਡਰ ਪਾਰ ਕੀਤਾ, ਇੱਕ ਜਾਨਵਰ ਆਇਆ ਕੁੱਕ ਕੁੱਕ ਕਰਦਾ। ਮੈਂ ਡਰਾਈਵਰ ਨੂੰ ਆਖਿਆ, ਮੈਂ ਅੱਜ ਟਾਈਮ ਖਰਾਬ ਆ ਸਾਡਾ ਜੀ,
ਕਹਿੰਦਾ ਅੱਛਾ ਕੀ ਗੱਲ ਹੈ? ਮੈਂ ਕਿਹਾ ਮਹਾਰਾਜ ਨੇ ਇਸ਼ਾਰਾ ਕਰਤਾ ਮੈਨੂੰ ਜਿਵੇਂ ਲੜਕੀ ਦਾ ਘਰ ਸੀਗਾ ਨਜਬਰ ਉੱਥੇ ਖਲੋਣਾ 10 ਮਿੰਟ ਖਲੋਤੇ ਚਾਹ ਸ਼ਾਹ ਪੀਤੀ ਕਰਦੇ ਕਰਦੇ 4 ਵਜ ਗਏ ਸਾਨੂੰ ਆਜ਼ਾਦਪੁਰ ਮੰਡੀ ਆ ਗਏ ਲਾਤੀ ਗੱਡੀ ਖਜੂਰ ਦੀ ਭਰੀ ਰਾਤ ਆਏ ਦਿੱਲੀ ਆ ਗਏ ਹਾਂ ਦਿੱਲੀ ਆ ਕੇ ਗੱਡੀ ਲਾਤੀ ਸਾਡੇ ਸਾਹਮਣੇ ਚਾਹ ਦੀ ਦੁਕਾਨ ਸੀ ਮੈਂ ਆਖਿਆ ਗੱਡੀ ਦਾ ਖਿਆਲ ਰੱਖਿਓ ਮੈਂ ਤੁਹਾਨੂੰ ਚਾਹ ਪਾਣੀ ਦੇ ਕੇ ਜਾਵਾਂਗਾ 26 ਬੰਦੇ ਸੀਗੇ ਉਹਨਾਂ ਨੇ ਸਾਰੀਆਂ ਗੱਡੀਆਂ ਤਰਪਾਲਾਂ ਪਾੜੀਆਂ ਪਸੰਦ ਨੀ ਆਈ ਖਜੂਰ ਪਸੰਦ ਨੀ ਆਈ ਮੇਰੀ ਗੱਡੀ ਦੀ ਖਜੂਰ ਉਹਨਾਂ ਪਾੜੀਆਂ ਤਰਪਾਲਾ ਖਾਧੀ ਪਸੰਦ ਆ ਗਈ ਉਹਨਾਂ ਵੱਲੋਂ ਬਾਹਰੋਂ ਬਾਰੀਆਂ ਵਧੀਆਂ ਇੱਕ ਇੱਕ ਬੋਰੀ ਚੁੱਕ ਕੇ ਸਾਰੇ ਲੈ ਗਏ 26 ਬੰਦੇ 26 ਬੋਰੀਆਂ ਲੈ ਗਏ 26 ਬੋਰੀਆਂ ਜਿਵੇਂ ਲੈ ਗਏ ਤੇ ਸਵੇਰੇ ਸਾਡੀਆਂ ਆਪਣੀਆਂ ਗੱਡੀਆਂ ਆਈਆਂ ਉਹ ਕਹਿੰਦੇ ਉਹ ਗੁਰਦੀਪ ਸਿੰਘ ਕੋਈ ਉੱਠ ਕੇ ਵੇਖ ਕੀ ਹੋਇਆ ਜੀ ਤਰਪਾਲਾ ਰੱਸੇ ਵੱਢੇ ਗਏ ਆ ਉੱਤੇ ਉੱਤੇ ਵੇਖਿਆ ਤੇ 26 ਬੋਰੀਆਂ ਹਨ ਮੈਨੂੰ ਇਉਂ ਹੋਏ ਕਿ ਮੈਂ ਖਰੇ ਹੋ ਹੁਣ ਵੀ ਮਰ ਜਾਣਾ ਘੜੀ ਨੂੰ ਮਰ ਜਾਣਾ ਸਾਰੀ ਮਾਰਕੀਟ ਨੇ ਵੇਖੀਆਂ ਵਪਾਰੀ ਨੇ ਗਿਣੀਆਂ ਸਭ ਗਿਣੀਆਂ ਕਿ 26 ਚੱਲ ਗਏ ਆ ਪਰ ਮੈਂ ਨਾ ਟੂਲ ਉੱਤੇ ਚੜ ਗਿਆ ਮੈਂ ਕੁਛ ਨੀ ਬੋਲਿਆ ਨਾ ਪਰ ਵਾਹਿ ਸੱਚੇ ਪਾਤਸ਼ਾਹ ਤੂੰ ਜੋ ਕਰ ਲਿਆ ਮੈਂ ਤਾਂ ਹੁਣ ਕੁਛ ਨੀ ਮੈਂ ਤਾਂ ਤੁਹਾਡੇ ਤੇ ਸੁੱਟਿਆ ਮੇਰੇ ਡਰਾਈਵਰ ਨੇ ਜਾ ਅੰਦਰ ਮਹਾਰਾਜ ਦਾ ਸਰੂਪ ਸੀ ਲਗਾ ਉਹਨੇ ਅੰਦਰ ਵੜ ਕੇ ਮਹਾਰਾਜ ਅੱਗੇ ਬੇਨਤੀ ਪਤਾ ਕੀ ਪਹਿਲੋਂ ਸਾਡਾ ਮਾਲ ਪੂਰਾ ਬਾਬਾ ਜੀ ਕਰ ਦੋ ਫਿਰ ਸਾਨੂੰ ਪਹਾੜਾ ਦਵਾ ਦੋ ਫਿਰ ਅਸੀਂ ਲੋਨੀ ਡੇਰੇ ਜਾਵਾਂਗੇ 600 ਰੁਪਇਆ ਗੋਲਕ ਵਿੱਚ ਪਾਵਾਂਗੇ ਜਾਂ ਪਰਚੀ ਕਟਾਵਾਂਗੇ ਲੰਗਰ ਫੇਰ ਸਕਾਂਗੇ ਭਾਜੀ ਜਦੋਂ ਗੱਡੀ ਸਾਰੀ ਖਾਲੀ ਹੋ ਗਈ ਗਿਣਤੀ ਗਿਣ ਕੇ ਛਲੀਆਂ ਲਵਾਈਆਂ ਟੋਟਲ ਕੀਤਾ ਮਾਲ ਪੂਰਾ ਹੋ ਕੇ 26 ਫਿਰ 26 ਪੂਰੀਆਂ ਹੋ ਕੇ 26 ਉੱਤੇ ਫਿਰ ਵੱਧ ਗਈਆਂ ਟੋਟਲ ਜਿੰਨੀਆਂ ਚਾਹੀਦੀਆਂ ਸੀ ਓਨੀਆਂ ਪੂਰੀਆਂ ਹੋ ਕੇ 26-26 ਉੱਪਰ ਹੋਰ ਹੋ ਗਈਆਂ ਉੱਪਰ ਵੱਧ ਗਈਆਂ ਉਹ ਵਪਾਰੀ ਇੰਨਾ ਕੁ ਖੁਸ਼ ਮੇਰੇ ਅੱਗੇ ਪਿੱਛੇ ਫਿਰੇ ਉਹ ਗੁਰਦੀਪ ਸਿੰਘ ਉਹ ਸਰਦਾਰ ਜੀ ਉਹਨੇ ਮੈਨੂੰ ਭਾੜਾ ਦਿੱਤਾ ਚਿੱਟੇ ਜਿਹੜੇ ਨੋਟ ਮੈਂ ਜੇਲ੍ਹ 'ਚ ਪਾ ਲਿਆ ਉਹਦਾ ਸ਼ੁਕਰ ਗੁਜ਼ਾਰ ਕੀਤਾ ਮੇਰੇ ਸੱਚੇ ਪਾਤਸ਼ਾਹ ਇਹ ਮੇਰੇ ਇੱਦਾਂ ਹੀ ਅੱਖਾਂ ਕਰ ਰਹੀ ਸੱਚੇ ਪਾਤਸ਼ਾਹ ਤੂੰ ਮੈਂ ਤੇ ਗਰੀਬ ਆਦਮੀ ਮੈਂ ਤੇ ਭਾਜੀ ਦਰਸ਼ਨ ਦੇ ਖੇਲ ਨਰਾਲੇ ਨੇ ਕੋਈ ਵਿਰਲਾ ਹੀ ਜਾਣੇ ਮੈਂ ਫਿਰ ਡੇਰੇ ਆਇਆ ਜੀ ਡੇਰੇ ਬੜਾ ਪਾਣੀ ਸੀਗਾ ਬੇਸ਼ੁਮਾਰ ਪਾਣੀ ਮੈਨੂੰ ਡਰਾਈਵਰ ਕਹਿੰਦਾ ਜੇ ਗੱਡੀ ਖਲੋਗੀ ਤੇ ਫਿਰ ਕੀ ਕਰਾਂਗੇ ਉਹ ਮੈਂ ਕਿਹਾ ਓਏ ਸਮੁੰਦਰ ਉਹ ਗੱਡੀ ਇਹ ਨਹੀਂ ਖਲੋ ਸਕਦੀ ਤੂੰ ਨਾਮ ਜਪ ਨਾਮ ਜਪਦੇ ਜਪਦੇ ਗੱਡੀ ਆਉਂ ਆਈ ਸਾਡੀ ਜੋ ਜਹਾਜ਼ ਆਉਂਦਾ ਅੱਗੇ ਗਏ ਦਰਵਾਜ਼ੇ ਖੋਲੇ ਮਹਾਰਾਜ ਨੇ ਖੁੱਲੇ ਦਰਵਾਜ਼ੇ ਦੇਖੋ ਇਹ ਕਿਰਪਾ ਮੇਰੇ ਤੇ ਗੱਡੀ ਅੰਦਰ ਵਾੜ ਕੇ ਉਤਰ ਕੇ ਆਏ ਮਹਾਰਾਜ ਦਾ ਸ਼ੁਕਰ ਗੁਜ਼ਾਰ ਕੀਤਾ ਉਹਦਾ ਧੰਨਵਾਦ ਕੀਤਾ ਸਾਰੇ ਡੇਰੇ ਨੂੰ ਇਕੱਠਾ ਕੀਤਾ ਇਹ ਕਹਾਣੀ ਸੁਣਾਈ ਖਜੂਰਾਂ ਲੈਂਦੀਆਂ ਇੰਨੀਆਂ ਖਜੂਰਾਂ ਸਾਰੇ ਡੇਰੇ ਨੂੰ ਖਵਾਲੀਆਂ ਖਾਓ ਸੁਣ ਮੇਰਿਆ ਦਰਸ਼ਨਾ ਵੇ ਤੂੰ ਸਾਰੇ ਜੱਗ ਤੋਂ ਨਿਆਰਾ ਹੈ ਤੂੰ ਪੀਰਾਂ ਦਾ ਪੀਰ ਮੇਰਾ ਸ਼ਾਹੀ ਫਕੀਰ ਮੇਰਾ ਦਰਸ਼ਨ ਬਾਬਾ ਏ ਜਦੋਂ ਮੈਂ ਟਰਾਂਸਪੋਰਟ ਤੇ ਗਿਆ ਮੈਂ ਕਿਹਾ ਮੈਨੂੰ ਬਿਲਡਿੰਗ ਉੱਤੇ ਮੋਹਰ ਮਾਰ ਕੇ 26 ਵੱਧ ਲਿਖ ਕੇ ਸੈਨ ਕਰਦੇ ਉਹ ਮਾਲਕ ਕਹਿੰਦਾ ਹੁੰਦਾ ਸੀ ਗੁਰਦੀਪ ਸਿੰਘ ਚੰਪੀਆਂ ਆਦਮੀਆਂ ਇਹਦੇ ਟਰੱਕ ਦਾ ਕਦੀ ਨਾ ਮਾਲ ਘਟਿਆ ਨਾ ਕਦੀ ਭਿੱਜਾ ਨਾ ਕਦੀ ਕਿਰਾਇਆ ਘਟਿਆ ਉਹ ਡਰਾਈਵਰਾਂ ਨੇ ਜਾ ਕੇ ਆਖਿਆ ਅੱਜ ਗੁਰਦੀਪ ਸਿੰਘ ਆਏਗਾ ਵੇਖਿਓ ਕੀ ਹੁੰਦਾ ਉਹਦੀਆਂ 26 ਬੋਰੀਆਂ ਲੈ ਗਏ ਨੇ ਅਸੀਂ ਗਿਣ ਕੇ ਆਏ ਹਾਂ ਮੈਂ 3 ਦਿਨ ਡੇਰੇ ਲਿਆ 3 ਦਿਨ ਤੋਂ ਬਾਅਦ ਗਿਆ ਤੇ ਉਹ ਮੈਨੂੰ ਕਹਿੰਦਾ ਗੁਰਦੀਪ ਸਿੰਘ ਬੜੀ ਮਾੜੀ ਗੱਲ ਹੋਈ ਮੈਂ ਕਿਹਾ ਜੀ ਕਾਹਦੀ ਯਾਰ ਤੂੰ ਕਾਹਦੀ ਕਹਿਣ ਡਿਆ ਆ ਰੌਲਾ ਪੈਣ ਡਿਆ ਜਦੋਂ ਮੈਂ ਉਹ ਬਿਲਟੀ ਉਹਦੇ ਅੱਗੇ ਰੱਖੀ ਉਹ ਕਹਿੰਦਾ ਗੁਰਦੀਪ ਉਹ ਵੇਖ ਕੇ ਹੈਰਾਨ ਹੋ ਗਿਆ ਉਹ 26 ਤੇ ਤੇਰੀ ਚੋਰੀ ਹੋ ਗਈ 26 ਇਹਦੇ 26 ਉੱਤੇ ਹੋਰ ਹੋ ਗਈਆਂ ਉਹ ਮੈਂ ਕਿਹਾ ਇਹ ਦਰਸ਼ਨ ਬਾਬਾ ਜੀ ਉਹ ਵੀ ਮੌਜ ਆ ਉਹ ਮੇਰੇ ਤੇ ਇਹਨੇ ਕੀ ਉਹਦੀ ਕਿਰਪਾ ਵਾ ਜਿਹੜਾ ਅੰਤ ਕੋਈ ਨਹੀਂ ਤੁਹਾਨੂੰ ਪਤਾ ਹੀ ਆ ਇਹ ਮੈਨੂੰ ਉਹਨਾਂ ਨੇ ਦਿੱਤਾ ਸੀਗਾ ਗੁਰਦੀਪ ਸਿੰਘ ਜੋਗੇ ਵਾਲਾ ਇਹ ਨਾਮ ਦਿੱਤਾ ਮਹਾਰਾਜ ਨੇ ਬਿਲਕੁਲ ਠੀਕ ਜੋਗੇ ਵਾਲਾ ਮੇਰਾ ਨਾਂ ਕਿਸੇ ਨੂੰ ਪਤਾ ਨਹੀਂ ਕਿਸੇ ਨੂੰ ਨਹੀਂ ਪਤਾ ਲੇਕਿਨ ਜੋਗੇ ਵਾਲਾ ਗੁਰਦੀਪ ਭਾਜੀ ਜੋਗਾ ਭਾਜੀ ਆਓ ਲੇਕਿਨ ਤੁਹਾਨੂੰ ਪਤਾ ਹੀ ਹੈ ਨਾ ਮੈਨੂੰ ਕੋਈ ਖਲੋਣ ਨਹੀਂ ਦਿੰਦਾ ਨਾ ਰਾਤ ਨਾ ਦਿਨੇ ਲੇਕਿਨ ਮੈਨੂੰ ਚਾਹ ਚੜ੍ਹਦਾ ਚਾਹ ਨਾ ਰੋਟੀ ਨਾ ਪਾਣੀ ਨਾ ਕੋਈ ਜੇਬ ਚ ਪੈਸਾ
मुसीबत जां कोई औकड़ जां तुहानू कोई तंगी नहीं आई इस चीज ते ते तुसी इन्नी गड्डी च नहीं आए? नहीं नहीं कोई नहीं। फिर एक करी आ रहे मेरी ड्यूटी हीगी जी, ड्यूटी सी मेरी डेरे तो करोलबाग, करोलबाग तो डेरा, डेरे तो एयरपोर्ट। वो जो कुक सिंह साहब मगर बैठे 1844 गड्डी आउटे जो जबलपुर तो एंट्री होया है होना ही सज्जे पासे एक बड़ा वड्डी चादर बढ़ जा के दे बैठा इना सिर उत्ते होदा है नहीं इना इना सिर नहीं होदा। अच्छा मेरी आवाज बंद हो गई, मेरी आवाज बंद हो गई। एक हाथ स्टीयरिंग ते ही एक हाथ में सीट से मारा जी। ना सिंह साहब ने वेख्या ते ना कुक ने वेख्या जी। जो पुल पार हो गया ते फिर मेरे मुंह से आवाज निकली नानक नाम चढ़दी कला तेरे पाने सरबादा भला, सरबादा भला। शाम का टाइम ही डेरे में गया ते गड्डी खिलार के मैं जो भजा मैं पूछे महाराज कहते ओ बाहर पिछले को कट रहा जी भजा जावा ते मैनू महाराज कहते वो की होया मैं कहा होना की जी मैं तो नहीं जाना करोलबाग जी। कहते की गल मैं जी की वेख्या मैं उसे मेरी जबान बंद हो गई। कहता वो दे ही तेनू उन्हें विचोला बनाया तू महाराज का ड्राइवर है कि जाके तू रौला पाएगा अपने महाराज ने दसेगा तेरा महाराज मेरी मुक्ति करेगा। हाँ गुरदीप सिंह जा और तू जो भी जाना जाता भी नानक नामा जाप आंदा ही नानक नामा जाप ਦੇ ਇਹ ਸਾਰੇ ਦੇ ਉਹਦੇ ਸਾਡੇ ਵੱਡੇ ਦਿਓ ਦੇ ਥੱਲੇ ਹੈ ਉਹ ਪੀਰਾਂ ਦਾ ਵੀ ਪੀਰ ਹੈ ਤੇ ਉਹਦੇ ਕੋਲ ਇਹ ਦਿਓਆਂ ਦਾ ਕੀ ਕੰਮ ਤੁਹਾਨੂੰ ਪਤਾ ਹੀ ਆ ਤੁਸੀਂ ਸਾਡੇ ਨਾਲ ਹੀ ਰਹੇ ਹੋ ਜੀ। ਉੱਥੇ ਮੌਜ ਬੜੀ, ਬੋਝ ਬੜੀ ਸੀ, ਪੈਸੇ ਦੀ ਕਮੀ ਸੀ ਉਦੋਂ ਸਾਨੂੰ ਰੱਖ ਚਰਨਾਂ ਦੇ ਕੋਲ ਚਰਨਾਂ ਦੀ ਮੌਜ ਬੜੀ अपनी सवारी कराई। याद है दो दिन पहला इंदिरा गांधी दे जदों गोली लगी तुसी ते मैं तुसी मेनू लेके गए दिल्ली ਤੇ ਜਦੋਂ ਆਪਾਂ ਵਾਪਸ ਆਏ ਸ਼ਾਮ ਨੂੰ ਤੁਸੀਂ ਕਿਹਾ ਕਿ ਮੈਂ ਥੱਕਿਆ ਹੋਇਆ ਦੋ ਦਿਨ ਤੋਂ ਸੁੱਤਿਆ ਨਹੀਂ ਤੇ ਜੇ ਮੈਂ ਡੇਰੇ ਲੈ ਕੇ ਗਿਆ ਜੋਂਗਾ ਤੇ ਉੱਥੇ ਕੋਈ ਨਾ ਕੋਈ ਖੜਾ ਹੋਣਾ ਮੈਨੂੰ ਫਿਰ ਵਾਪਸ ਲੈ ਕੇ ਜਾਣ ਨੂੰ ਤੇ ਇਹ ਜੋਂਗਾ ਕੋਠੀ ਖੜਾ ਕਰ ਦਵਾਂ ਤੇ ਮੈਂ ਕਿਹਾ ਕਰ ਦੋ ਤੁਸੀਂ ਕੰਧ ਟੱਪ ਕੇ ਡੇਰੇ ਚ ਚਲੇ ਗਏ ਤੇ ਜੋਂਗਾ ਕੋਠੀ ਪਾਰ ਕਰ ਦਿੱਤਾ ਔਰ ਦੂਸਰੇ ਦਿਨ ਇੰਦਰਾ ਗਾਂਧੀ ਨੂੰ ਗੋਲੀ ਲੱਗ ਗਈ ਤੇ ਉੱਥੇ ਕੋਈ ਨੀ ਗਿਆ ਉਹੋ ਹੀ ਜੋਂਗੇ ਨੇ ਮਹਾਰਾਜ ਜੀ ਨੂੰ ਲਾਸਟ ਰਾਈਡ ਦਿੱਤੀ ਉਸੇ ਜੋਂਗੇ ਚ ਮਹਾਰਾਜ ਜੀ ਹੁਣੀ ਲਾਸਟ ਬੈਠ ਕੇ ਫਿਰ ਉੱਥੋਂ ਡੇਰੇ ਰਾਤ ਨੂੰ 84 ਚ ਨਿਕਲੇ ਕਿਉਂਕਿ ਡੇਰੇ ਚ ਸਾਰੀਆਂ ਗੱਡੀਆਂ ਜਿਹੜੀਆਂ ਉਹ ਸੜ ਗਈਆਂ ਸੀ, ਸਾੜ ਦਿੱਤੀਆਂ ਸੀਗੀਆਂ। ਇੱਕ ਜੂਗਾ ਹੀ ਬਚਿਆ ਸੀਗਾ ਉਹ ਜਿਹੜਾ ਗੁਰਦੀਪ ਸਿੰਘ ਵਾਲਾ ਜੂਗਾ ਉਹੋ ਹੀ ਬਚਿਆ ਸੀਗਾ ਉਹਦੇ ਚ ਮਹਾਰਾਜ ਜੀ ਲਾਸਟ ਨਿਕਲੇ। ਕਹਿੰਦੇ ਗੁਰਦੀਪ ਸਿੰਘ ਤੇਲ ਹੈ ਉਹ ਮੈਂ ਕਿਹਾ ਜੀ ਮੈਂ ਕੌੜੇ ਨੀ ਗੱਲ ਕਹਿਣ ਵਾਲਾ ਤੁਸੀਂ ਆਪ ਹੀ ਤੇ ਕਰਾਉਣ ਵਾਲੇ ਸਭ ਕੁਛ ਚੱਲ ਇੱਕ ਤੇ ਹੋ ਸਕਦਾ ਵਿੱਚ ਮਹਾਰਾਜ ਦਰਸ਼ਨ ਦਾਸ ਬੈਠੇ ਹੋਣ ਤੇ ਮੈਂ ਗੱਡੀ ਰੋਕਦਾ ਬਿਲਕੁਲ ਸਭ ਕੁਛ ਮੇਰੇ ਆਪ ਕਰਦੇ ਪਾੜੇ ਸਰਬੱਤਾ ਭਲਾ ਧੰਨਵਾਦ ਥੈਂਕ ਯੂ ਤੁਹਾਡਾ ਧੰਨ ਗੁਰਦਰਸ਼ਨ ਧੰਨ ਲੋ ਜੀ ਦਰਸ਼ਨ ਕਰੋ ਮਹਾਰਾਜ ਜੀ ਦੇ ਆਪਣਾ ਗੱਡੀ ਦੇ ਬਟਾਲਾ ਡੇਰਾ ਸਾਹਿਬ। ਸੋ ਅੱਜ ਦੇ ਲਈ ਇੰਨਾ ਹੀ, ਗਾਂ ਬਣੇ ਰਹਿਣਾ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ ਧੰਨ ਗੁਰਦਰਸ਼ਨ। ਸੀਏ ਜੀ ਜੀ ਭਾਗਾਂ ਵਾਲਾ ਦਿਨ ਤੇ ਬਟਾਲਾ ਦਰਬਾਰ ਦੇ ਲਾਈਵ ਦਰਸ਼ਨ ਕੀਤੇ ਤੇ ਤੁਸੀਂ ਬਾਬਾ ਦੀਨਾਨਾਥ ਜੀ ਤੇ ਆਪਣਾ ਦਾਸ ਗੁਰਦੀਪ ਜੀ ਜਿਨ੍ਹਾਂ ਨੇ ਮਹਾਰਾਜ ਜੀ ਦੀ ਗੱਡੀ ਚਲਾਈ ਜਾਂ ਮਹਾਰਾਜ ਜੀ ਨੇ ਉਹਨਾਂ ਕੋਲ ਚਲਵਾਈ ਤੇ ਲਾਸਟ ਵੀ ਜਿਹੜੀ ਮੈਂ ਗੱਲ ਕਿਹਾ ਸੀਗਾ ਕਿ ਵੀ ਜਦੋਂ 1984 ਦੇ ਰਾਈਟਸ ਹੋਏ ਸੀ ਤੇ ਡੇਰੇ ਵੀ ਅਟੈਕ ਹੋਇਆ ਸੀਗਾ ਉਸ ਦਿਨ ਡੇਰੇ 'ਚ ਸਾਰੀਆਂ ਗੱਡੀਆਂ ਨੂੰ ਅੱਗ ਲਾਤੀ ਗਈ ਸੀ।
ਇਹ ਜਿਹੜੀ ਗੱਡੀ ਜਿਹਨੂੰ ਜੋਂਗਾ ਕਹਿੰਦੇ ਆ ਗੁਰਦੀਪ ਜੋਂਗੇ ਵਾਲਾ, ਤੇ ਇਹ ਦੋ ਦਿਨ ਪਹਿਲਾਂ ਮੈਨੂੰ ਲੈ ਕੇ ਗਏ ਸੀਗੇ ਦਿੱਲੀ, ਕਿ ਉਸ ਵੇਲੇ ਮਹਾਰਾਜ ਜੀ ਨੇ ਦਾਸ ਨੂੰ ਆਪਣੇ PA ਦੀ ਡਿਊਟੀ ਦਿੱਤੀ ਸੀ, ਇਹ ਗੱਡੀ ਮੈਂ ਨਾਲ ਲੈ ਕੇ ਗਿਆ ਸੀ। ਤੇ ਜਦੋਂ ਵਾਪਸ ਆਏ ਤੇ ਵਿਚਾਰਾ ਕਹਿੰਦਾ ਕਿ ਮੈਂ ਭਾਜੀ ਥੱਕਿਆ ਹੋਇਆ, ਤੇ ਜੇ ਮੈਂ ਡੇਰੇ ਗਿਆ ਤਾਂ ਉੱਥੇ ਕੋਈ ਨਾ ਕੋਈ ਤਿਆਰ ਹੋਣਾ, ਮੈਨੂੰ ਫਿਰ ਵਾਪਸ ਜਾਣਾ ਪੈਣਾ, ਤੇ ਮੈਂ ਥੋੜਾ ਸੌਂ ਲਵਾਂ। ਤੇ ਗੱਡੀ ਡੇਰੇ ਦੇ ਬਾਹਰ ਕੋਠੀ ਸੀ ਜਿਹੜੀ ਮਹਾਰਾਜ ਨੇ ਮਹਾਰਾਜ ਵਾਸਤੇ ਰੈਜੀਡੈਂਸ ਬਣਾਇਆ ਗਿਆ ਸੀ, ਪਰ ਮਹਾਰਾਜ ਉੱਥੇ ਕਦੀ ਨਹੀਂ ਰਹੇ ਸੀਗੇ। ਤੇ ਉੱਥੇ ਪਾਰ ਕਰ ਦਿੱਤੀ, ਤੇ ਜਿੱਦਣ ਅਸੀਂ ਡੇਰਾ ਖਾਲੀ ਕੀਤਾ ਰਾਤ ਨੂੰ, ਤੇ ਸਾਰੇ ਡੇਰੇ ਚੋਂ ਕੋਠੀ 'ਚ ਆ ਗਏ ਸੀਗੇ, ਤੇ ਮਹਾਰਾਜ ਜੀ ਡੇਰਾ ਨਹੀਂ ਛੱਡਣਾ ਚਾਹੁੰਦੇ ਸੀ, ਪਰ ਸੇਵਕਾਂ ਦੀ ਅਰਦਾਸ ਨਾਲ ਥੋੜਾ ਗੁੱਸੇ ਦੇ ਨਾਲ ਕਿ ਵੀ ਪਤਾ ਨਹੀਂ ਰਾਤ ਨੂੰ ਸਭ ਨੂੰ ਮਾਰ ਦੇਣਾ, ਤੇ ਉਹ ਖਾਲੀ ਕਰਨਾ ਪਿਆ। ਅਜੇ ਕਿ ਮਹਾਰਾਜ ਕਹਿੰਦੇ ਸੀ ਕਿ ਡੇਰਾ ਅਸੀਂ ਖਾਲੀ ਨਹੀਂ ਕਰਨਾ, ਅੱਜ ਦੀ ਰਾਤ ਇੱਥੇ ਹੀ ਰਹਿ ਲਓ। ਉਦੋਂ ਫਿਰ ਮਹਾਰਾਜ ਜੀ ਕਹਿੰਦੇ ਕਿ ਅਸੀਂ ਪੁਲਿਸ ਸਟੇਸ਼ਨ ਨਹੀਂ ਜਾਣਾ, ਕਿਉਂਕਿ ਸਾਰੇ ਡੇਰੇ ਦੇ ਜਿੰਨੇ ਵੀ ਜੀ ਸੀ ਉਹਨਾਂ ਸਾਰਿਆਂ ਨੂੰ ਗੱਡੀਆਂ ਆ ਗਈਆਂ ਸੀ, ਤੇ ਪੁਲਿਸ ਸਟੇਸ਼ਨ ਗਾਜ਼ੀਆਬਾਦ ਲੈ ਕੇ ਜਾਣਾ ਸੀ। ਪਰ ਮਹਾਰਾਜ ਜੀ ਕਹਿੰਦੇ ਅਸੀਂ ਉੱਥੇ ਨਹੀਂ ਜਾਣਾ। ਫਿਰ ਇਹ ਵੀ ਕਿੱਦਾਂ ਜਾਇਆ ਜਾਏ, ਤੇ ਜੋਂਗਾ ਜਿਹੜਾ ਜਿਹੜੀ ਇਹ ਗੱਲ ਕਰ ਰਹੇ ਨੇ ਉਹ ਆਰਮੀ ਦੀ ਜੀਪ ਵਾਂਗੂ ਸੀਗਾ, ਉਹ ਕੋਠੀ 'ਚ ਪਾਰ ਕੀਤਾ ਸੀ। ਤੇ ਫਿਰ ਗੁਰਦੀਪ ਕੋਲੋਂ ਚਾਬੀ ਲਈ, ਚਾਬੀ ਇਹਦੀ ਜੇਬ ਸੀਗੀ, ਤੇ ਮਹਾਰਾਜ ਜੀ ਨੇ ਕਿਹਾ ਫਿਰ ਕੌਣ ਚਲਾਏਗਾ, ਤੇ ਦਾਸ ਨੇ ਵੀ ਕਿਹਾ ਕਿ ਮਹਾਰਾਜ ਜੀ ਮੈਂ ਲੈ ਕੇ ਜਾਣਾ, ਕਹਿੰਦੇ ਨਹੀਂ ਤੂੰ ਨਹੀਂ। ਫਿਰ ਲਾਇਸੈਂਸ ਚਾਹੀਦਾ ਸੀ, ਕਿਹਦੀ ਜੇਬ ਵਿੱਚ ਲਾਇਸੈਂਸ ਹੈਗਾ, ਤੇ ਮੇਰੇ ਕੋਲ ਲਾਇਸੈਂਸ ਹੈਗਾ ਸੀ ਜੇਬ 'ਚ। ਤੇ ਐਨੀਵੇ ਐਂਡ ਤੇ ਉੱਥੇ ਜਿਹਨੂੰ ਪਿਆਰ ਨਾਲ ਭੂੰਡੀ ਕਹਿੰਦੇ ਆ, ਇੱਕ ਸੇਵਕ ਸੀਗੇ ਭੂੰਡੀ ਦੇ ਨਾਂ ਤੋਂ, ਉਹ ਡੇਰੇ ਰਹਿੰਦੇ ਹੁੰਦੇ ਸੀ ਤੇ ਉਹ ਟਰੱਕ ਚਲਾਉਂਦੇ ਹੁੰਦੇ ਸੀਗੇ। ਫਿਰ ਮਹਾਰਾਜ ਜੀ ਨੇ ਕਿਹਾ ਕੋਈ ਨਹੀਂ ਕਿ ਇਹਨੂੰ ਲਿਆਓ, ਕਿਉਂਕਿ ਉਹਨੂੰ ਐਕਸਪੀਰੀਅੰਸ ਸੀਗਾ ਟਰੱਕ ਚਲਾਉਣ ਦਾ। ਫਿਰ ਉਸ ਦਿਨ ਹਜ਼ੂਰ ਮਹਾਰਾਜ ਜੀ ਉਸ ਜੁੰਗੇ ਦੇ ਵਿੱਚ ਲਾਸਟ ਡੇਰਾ ਸਾਹਿਬ ਤੋਂ, ਲੋਨੀ ਡੇਰਾ ਸਾਹਿਬ ਤੋਂ ਆਪਣਾ ਗਾਜ਼ੀਆਬਾਦ ਨਿਕਲੇ, ਪਰ ਮਹਾਰਾਜ ਜੀ ਆਪਣਾ ਗਏ ਨਹੀਂ ਪੁਲਿਸ ਸਟੇਸ਼ਨ, ਤੇ ਮਹਾਰਾਜ ਜੀ ਆਪਣੀ ਸਿਸਟਰ ਸੱਤਿਅਮ ਜੀ ਦੇ ਘਰ ਚਲੇ ਗਏ। ਤੇ ਇਹ ਜੋਂਗੇ ਦੀ ਕਹਾਣੀ ਹੈ। ਜੇ ਉਹ ਜੋਂਗਾ ਉਸ ਦਿਨ ਉੱਥੇ ਪਾਕ ਨਾ ਕੀਤਾ ਜਾਂਦਾ, ਮਹਾਰਾਜ ਜੀ ਨਾ ਕਰਵਾਉਂਦੇ, ਤੇ ਉੱਥੋਂ ਨਿਕਲਣਾ ਬਹੁਤ ਮੁਸ਼ਕਲ ਹੋ ਜਾਣਾ ਸੀ। ਇਹ ਸਾਰੀਆਂ ਖੇਡਾਂ ਮਹਾਰਾਜ ਦਰਸ਼ਨ ਦੱਸਦੀਆਂ, ਉਹ ਤੁਸੀਂ ਸੁਣ ਲਿਆ ਕਿ ਜਿਹੜੇ ਸਭ ਕੁਛ ਉਹਦੇ ਉੱਤੇ ਆਪਣਾ ਛੱਡ ਦਿੰਦੇ ਨੇ, ਤੇ ਫਿਰ ਉਹਦੀਆਂ ਡੋਰੀਆਂ ਜਿਹੜੀਆਂ ਉਹ ਮਾਲਕ ਆਪ ਫੜਦਾ, ਤੇ ਤੁਹਾਨੂੰ ਕਦੀ ਕਮੀ ਨਹੀਂ ਆਉਣ ਦਿੰਦਾ। ਮੌਤ ਵੀ ਆ ਜਾਏ ਤੇ ਉਹਨੂੰ ਵੀ ਕਹਿੰਦੇ ਕਿ ਮੋੜ ਦਿੰਦਾ। ਤੁਸੀਂ ਖੁਦ ਇਹਨਾਂ ਦੇ ਮੁਖਬਰਬਿੰਦ ਤੋਂ ਸੁਣਿਆ, ਇਹ ਕੋਈ ਮਜ਼ਾਕ ਨਹੀਂ ਹੈਗਾ, ਇਹ ਰਿਐਲਿਟੀ ਹੈਗੀ ਹੈ। ਇਹ ਜੋ ਚੈਨਲ ਸ਼ੁਰੂ ਕੀਤਾ ਗਿਆ, ਇਹ ਵੀ ਮਹਾਰਾਜ ਦਰਸ਼ਨ ਦਾਸ ਜੀ ਨੇ ਹੀ ਕਿਰਪਾ ਕੀਤੀ ਹੈ ਤੇ ਇਹ ਚੱਲ ਰਿਹਾ ਸ਼ੁਰੂ ਕੀਤਾ। ਇਹ ਕੋਈ ਮੇਰਾ ਕਮਾਈ ਦਾ ਸਾਧਨ ਨਹੀਂ ਹੈਗਾ, ਨਾ ਹੀ ਇਹ 'ਚ ਕੋਈ ਕਮਾਈ ਕਰਦੇ ਪਏ, ਨਾ ਮੇਰਾ ਇਹ ਪਰਸਨਲ ਹੈਗਾ, ਇਹ ਸੰਗਤ ਦਾ ਹੈਗਾ। ਕਿਉਂਕਿ ਮਹਾਰਾਜ ਕਹਿੰਦੇ ਸੀ ਕਿ 100 ਸਾਲ ਬਾਅਦ ਸੱਚਖੰਡ ਨਾਨਕ ਧਾਮ ਦਾ ਐਕਚੁਅਲੀ ਇਤਿਹਾਸ ਬਣਨਾ, ਹਿਸਟਰੀ ਬਣਨੀ ਹੈ। ਤੇ ਇਹ ਹਿਸਟਰੀ ਤਾਂ ਹੀ ਬਣਨੀ ਹੈ ਕਿ ਜੇ ਇਹ ਸਾਰੀਆਂ ਰੂਹਾਂ, ਇਹ ਸਾਰੇ ਲੋਕੀ ਮਹਾਰਾਜ ਜੀ ਬਾਰੇ ਦੱਸਣਗੇ, ਤਾਂ ਹੀ ਗਾਂਹ ਜਾ ਕੇ ਮਹਾਰਾਜ ਦਰਸ਼ਨਦਾਸ ਜੀ ਦੀਆਂ ਸਾਖੀਆਂ ਲੋਕੀ ਦੱਸ ਪਾਉਣਗੇ। ਤੇ ਆਓ, ਪਲੀਜ਼ ਹੈਜੀਟੇਟ ਨਾ ਕਰੋ, ਤੇਰ ਮੇਰ ਨਾ ਕਰੋ, ਅਸੀਂ ਸਭ ਇੱਕ ਹੈਗੇ ਹਾਂ, ਕਿਉਂਕਿ ਅਸੀਂ ਦਰਸ਼ਨਦਾਸ ਮਹਾਰਾਜ ਜੀ ਦੇ ਬੱਚੇ ਹਾਂ, ਉਹਦੇ ਸੇਵਕ ਹਾਂ, ਅਸੀਂ ਇੱਕ ਹਾਂ। ਤੇ ਆਪਾਂ ਕਿਸੇ ਨਾਲ ਕੰਪੀਟੀਸ਼ਨ ਕਿਉਂ ਕਰਨਾ, ਰਲ ਕੇ ਕੰਮ ਕਰੀਏ, ਰਲ ਕੇ ਬੈਠੀਏ, ਇੱਕ ਦੂਜੇ ਦਾ ਸਾਥ ਦਈਏ। ਤੇ ਜੋ ਮਹਾਰਾਜ ਜੀ ਨੇ ਕਿਹਾ, ਕੰਧੇ ਨਾ ਕੰਧਾ, ਬੰਦੇ ਨਾ ਬੰਦਾ, ਠੀਕ ਹੈ। ਅੱਜ ਦੇ ਲਈ ਇੰਨਾ ਹੀ, ਤੇ ਦੇਖਦੇ ਰਹਿਣਾ ਸਪਿਰਚੁਅਲ ਜਰਨੀ, ਦਰਸ਼ਨ ਮਾਰਗ ਦਰਸ਼ਨ ਸਾਗਰ। ਤੇ ਅਗਰ ਜਗਦੀਪ ਜੀ ਕੋਲੋਂ, ਬਾਬਾ ਜੀ ਕੋਲੋਂ ਜਾਂ ਦਾਸ ਕੋਲੋਂ ਕੋਈ ਵੀ ਗਲਤੀ ਹੋ ਗਈ ਹੋਏ ਤੇ ਮੈਂ ਮਾਫ਼ੀ ਚਾਹੁੰਦਾ, ਤੇ ਹੋ ਸਕਦਾ ਆਪ ਮਾਫ਼ ਕਰ ਦੋਗੇ। ਤੇ ਮਹਾਰਾਜ ਦਰਸ਼ਨਦਾਸ ਜੀ ਦੇ 50th ਕੀ ਕਹਿੰਦੇ ਕਿ ਜੋਤੀ ਦਿਵਸ ਆ ਰਿਹਾ, ਕਿ 50 ਸਾਲ ਦਾਤੇ ਨੂੰ ਹੋ ਗਿਆ ਜਦੋਂ ਉਹ ਨਿਰੰਕਾਰ ਨੇ ਦਰਸ਼ਨ ਦਿੱਤੇ ਸੀ। ਇਹ 15 ਤਰੀਕ ਨੂੰ ਬਟਾਲਾ ਡੇਰਾ ਸਾਹਿਬ 'ਚ ਮਨਾਇਆ ਜਾਏਗਾ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ, ਧੰਨ ਗੁਰਦਰਸ਼ਨ।